ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਮਰੀਕਾ ਦੀਆਂ ਸੰਗਤਾਂ ਵਾਈਟ ਹਾਊਸ ਦੇ ਸਾਹਮਣੇ ਨਰਿੰਦਰ ਮੋਦੀ ਜੋ ਕਿ ਭਾਰਤ ਦਾ ਪ੍ਰਧਾਨ ਮੰਤਰੀ ਆ ਟਰੰਪ ਦੇ ਨਾਲ ਮਿਲਣ ਲਈ ਆਇਆ। ਅੰਦਰ ਸਾਹਮਣੇ ਮੇਰੇ ਜਿਹੜੀ ਬਿਲਡਿੰਗ ਆ ਉਹ ਵਾਈਟ ਹਾਊਸ ਹੈ, ਉਹਦੇ ਵਿੱਚ ਅੰਦਰ ਮੀਟਿੰਗ ਚੱਲ ਰਹੀ ਆ ਟਰੰਪ ਦੀ ਤੇ ਮੋਦੀ ਦੀ। ਮੋਦੀ ਦੇ ਬਿਜ਼ਨਸ ਤੇ ਨਾਲ ਹਥਿਆਰਾਂ ਦਾ ਸੌਦਾ ਕਰਨ ਲਈ ਆ। ਅਸੀਂ ਜਿਹੜੇ ਅਮੈਰੀਕਨ ਸਿੱਖ ਹਾਂ ਅਸੀਂ ਅਮੈਰੀਕਨ ਲੋਕਾਂ ਨੂੰ ਤੇ ਅਮੈਰੀਕਨ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਇਹ ਮੋਦੀ ਕੌਣ ਹੈ ਤੇ ਭਾਰਤ ਸਰਕਾਰ ਉੱਥੇ ਮਨੋਰਟੀਆਂ ਦੇ ਨਾਲ, ਸਿੱਖਾਂ ਦੇ ਨਾਲ, ਮੁਸਲਮਾਨਾਂ ਦੇ ਨਾਲ, ਦਲਿਤਾਂ ਦੇ ਨਾਲ, ਈਸਾਈਆਂ ਦੇ ਨਾਲ, ਮੁਸਲਮਾਨਾਂ ਦੇ ਨਾਲ ਕਿੰਨਾ ਅਤਿਆਚਾਰ ਕਰ ਰਹੀ ਹੈ। ਜੇ ਤੁਸੀਂ ਉਹਨਾਂ ਨੂੰ ਹਥਿਆਰ ਦਿੱਤੇ ਤਾਂ ਉੱਥੇ ਜਿਹੜੀ ਘੱਟ ਗਿਣਤੀਆਂ ਦੀ ਜਿਹੜੀ ਆ ਉੱਥੇ ਜਿਹੜੀ ਅੱਗੇ ਨਸਲ ਖੁਸ਼ੀ ਹੋ ਰਹੀ ਆ ਅਤੇ ਜਿਹੜਾ ਭਾਰਤ ਹੈ ਉਹਨੂੰ ਇੱਕ ਹਿੰਦੂ ਰਾਸ਼ਟਰ ਜਿਹੜਾ ਦੇਸ਼ ਬਣਾਉਣ ਰਹੇ ਨੇ। ਪਿਛਲੇ ਦਿਨੀ ਗੋਆ ਦੇ ਵਿੱਚ 150 ਜਥੇਬੰਦੀਆਂ ਹਿੰਦੂ ਰਾਸ਼ਟਰ ਦੀਆਂ ਜਿਹੜੀਆਂ ਹਿੰਦੂ ਕੱਟੜਪੰਥੀ ਜਥੇਬੰਦੀਆਂ ਜਿਹੜੀਆਂ ਉਹਨਾਂ ਦਾ ਇਕੱਠ ਹੋਇਆ, ਉਹਨਾਂ ਨੇ ਸਰਿਆਮ ਐਲਾਨ ਕਰ ਦਿੱਤਾ ਵੀ ਜਿਹੜਾ ਭਾਰਤ ਹੈ ਇਹਨੂੰ ਅਸੀਂ ਹਿੰਦੂ ਰਾਸ਼ਟਰ ਬਣਾਉਣ ਰਹੇ ਹਾਂ। ਸਿੱਖ ਕੌਮ ਜਿਹਦਾ ਇੱਕ ਆਪਣਾ ਇਤਿਹਾਸ ਹੈ ਅਤੇ ਸਿੱਖ ਕੌਮ ਨੇ ਹਮੇਸ਼ਾ ਜ਼ੁਲਮ ਅਤੇ ਜ਼ਾਲਮ ਦੇ ਵਿਰੁੱਧ ਜਿਹੜਾ ਹਮੇਸ਼ਾ ਸੰਘਰਸ਼ ਕੀਤਾ। ਇਹਨਾਂ ਨੇ ਔਰੰਗਜ਼ੇਬ ਦੇ ਨਾਲ ਵੀ ਸੰਘਰਸ਼ ਕੀਤਾ ਅਤੇ ਅੱਜ ਜਿਹਦੇ 'ਚ ਔਰੰਗਜ਼ੇਬ ਦੀ ਰੂਹ ਆਈ ਹੈ ਨਰਿੰਦਰ ਮੋਦੀ ਜੋ ਕਿ ਮਨੁੱਖਤਾ ਦਾ ਕਾਤਲ ਹੈ, ਜਿਹਨੇ 2002 ਦੇ ਵਿੱਚ ਗੁਜਰਾਤ ਦੇ ਵਿੱਚ ਜਿੱਥੇ ਨੌਜਵਾਨ ਬੱਚਿਆਂ ਔਰਤਾਂ ਨੂੰ ਬਜ਼ੁਰਗਾਂ ਨੂੰ ਸ਼ਹੀਦ ਕੀਤਾ, ਉੱਥੇ ਨਾਲ ਹੀ ਜਿਹੜੇ 60,000 ਦੇ ਕਰੀਬ ਜਿਹੜੇ ਸਿੱਖ ਕਿਸਾਨ ਜ਼ਿਮੀਦਾਰ ਸਨ ਉਹਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਖੋਹ ਕੇ ਉੱਥੋਂ ਜਿਹੜਾ ਵਾ ਗੁਜਰਾਤ ਦੇ ਵਿੱਚੋਂ ਇਹਨੇ ਕੱਢ ਦਿੱਤਾ। ਇਹ ਮੋਦੀ ਉਹੀ ਹੈ ਜਿਹਨੇ ਕਸ਼ਮੀਰ ਦੇ ਵਿੱਚ ਜਿਹੜਾ ਉੱਥੇ ਨਸਲਕੁਸ਼ੀ ਕਰ ਰਿਹਾ ਮੁਸਲਮਾਨਾਂ ਦੀ। ਇਹ ਮੋਦੀ ਅਤੇ RSS ਜਿਹਦੇ ਪਿੱਛੇ BJP ਦੇ ਪਿੱਛੇ RSS ਹੈ, ਹਿੰਦੂ ਸ਼ਿਵ ਸੈਨਾ, ਬਜਰੰਗ ਦਲ ਹੈ, ਜਿਹੜਾ ਭਾਰਤ ਦੇ ਵਿੱਚ ਘੱਟ ਗਿਣਤੀਆਂ ਦੀ, ਅੰਬੇਦਕਰੀਆਂ ਦੀ, ਜਿਹਨਾਂ ਨੂੰ ਇਹ ਸ਼ੂਦਰ ਕਹਿੰਦੇ ਨੇ, ਉਹਨਾਂ ਦੇ ਕਤਲੇਆਮ ਕਰ ਰਿਹਾ ਉੱਥੇ। ਨਾਲ ਹੀ ਕਸ਼ਮੀਰੀਆਂ ਦਾ, ਸਿੱਖਾਂ ਦਾ, ਮੁਸਲਮਾਨਾਂ ਦਾ, ਈਸਾਈਆਂ ਦਾ, ਬੋਧੀਆਂ ਦਾ ਵੀ ਇਹਨਾਂ ਨੇ ਕਤਲੇਆਮ ਸ਼ੁਰੂ ਕੀਤਾ। ਉੱਥੇ ਭਾਰਤ ਦੇ ਵਿੱਚ ਇਹ ਹਿੰਦੂ ਰਾਸ਼ਟਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਜਿਹੜੇ ਭਾਰਤ ਦੇ ਮੂਲ ਨਿਵਾਸੀ ਲੋਕ ਜਿਹੜੇ 85% ਲੋਕ ਨੇ, 15% ਬ੍ਰਾਹਮਣੀ ਬਾਣੀਏ ਜਿਹੜੇ ਪਰਸ਼ੀਆ ਤੋਂ ਆਏ ਸੀ ਅਤੇ ਪਰਸ਼ੀਆ ਤੋਂ ਆ ਕੇ ਇਹਨਾਂ ਨੇ ਭਾਰਤ 'ਤੇ ਕਬਜ਼ਾ ਕੀਤਾ, ਇਹ 15% ਲੋਕ ਨੇ। ਜਦਕਿ ਭਾਰਤ ਦੇ ਮੂਲ 85% ਲੋਕ ਜਿਹੜੇ ਨੇ ਉਹਨਾਂ ਨੂੰ ਇਹਨਾਂ ਨੇ ਪਰਸ਼ੀਆ ਬ੍ਰਾਹਮਣ ਬਾਣੀਏ ਲੋਕਾਂ ਨੇ ਕਬਜ਼ਾ ਕੀਤਾ ਹੋਇਆ ਅਤੇ ਭਾਰਤ 'ਚ ਇਹ 85% ਲੋਕਾਂ ਦੇ ਉੱਤੇ ਜ਼ੁਲਮ ਕਰ ਰਹੇ ਨੇ ਅਤੇ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਇਹ ਸਾਰਾ ਜਿਹੜਾ ਅੱਜ ਦਾ ਜਿਹੜਾ ਰੋਸ ਵਿਖਾਵਾ ਕੀਤਾ ਜਾ ਰਿਹਾ, ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਯੂਥ ਅਕਾਲੀ ਦਲ ਅੰਮ੍ਰਿਤਸਰ, ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਅਤੇ ਸਮੂਹ ਪੰਥਕ ਜਥੇਬੰਦੀਆਂ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ, ਟ੍ਰਾਈ ਸਟੇਟ ਦੀਆਂ ਜਿੰਨੀਆਂ ਜਥੇਬੰਦੀਆਂ ਉਹਨਾਂ ਵੱਲੋਂ ਰਲ ਕੇ ਕੀਤਾ ਜਾ ਰਿਹਾ। ਅੱਜ ਸੋਮਵਾਰ ਵਰਕਿੰਗ ਡੇ ਹੋਣ ਦੇ ਬਾਵਜੂਦ ਵੀ ਜਿਹੜੇ ਸਿੱਖ ਨੇ ਉਹ ਆਪਣੇ ਕੰਮ ਕਾਰ ਛੱਡ ਕੇ ਅੱਜ ਵਾਈਟ ਹਾਊਸ ਦੇ ਸਾਹਮਣੇ ਉਹ ਭਾਰਤ ਦੇ ਉਹਨਾਂ ਸਾਰੇ ਲੋਕਾਂ ਦੀ ਗੱਲ ਕਰ ਰਹੇ ਨੇ ਜਿੱਥੇ ਸਿੱਖਾਂ ਦੀ ਗੱਲ ਕਰ ਰਹੇ ਨੇ ਉੱਥੇ ਉਹ ਦਲਿਤਾਂ ਦੀ, ਮੁਸਲਮਾਨਾਂ ਦੀ, ਈਸਾਈਆਂ ਦੀ, ਘੱਟ ਗਿਣਤੀਆਂ ਦੀ, ਉਹ ਸਾਰਿਆਂ ਦੀ ਗੱਲ ਕਰ ਰਹੇ ਨੇ ਕਿਉਂਕਿ ਗੁਰੂ ਦਾ ਖਾਲਸਾ ਕਿਸੇ ਦੇ ਨਾਲ ਭੇਦਭਾਵ ਨਹੀਂ ਰੱਖਦਾ, ਕਿਸੇ ਨਾਲ ਜਾਤੀ ਵਿਤਕਰਾ ਨਹੀਂ ਕਰਦਾ। ਮਾਨਸ ਕੀ ਜਾਤ ਸਭਾ ਇੱਕ ਹੈ ਪਹਿਚਾਣ ਤੋਂ, ਗੁਰੂ ਦਾ ਖਾਲਸਾ ਜਿਹੜਾ ਉਹ ਹਮੇਸ਼ਾ ਮਨੁੱਖਤਾ ਦੀ ਗੱਲ ਕਰਦਾ ਅਤੇ ਜਿਹੜੇ ਜਾਬਰ ਲੋਕ ਨੇ ਉਹ ਜ਼ੁਲਮ ਕਰਦੇ ਨੇ ਅਤੇ ਖਾਲਸਾ ਜ਼ਾਲਮ ਲੋਕਾਂ ਅਤੇ ਜ਼ੁਲਮ ਕਰਨ ਵਾਲੇ ਲੋਕਾਂ ਦੇ ਨਾਲ ਹਮੇਸ਼ਾ ਟੱਕਰ ਲੈਂਦਾ। ਚਾਹੇ ਅਮਰੀਕਾ ਜਿਹੜਾ ਸੁਪਰ ਪਾਵਰ ਹੈ ਉਹਦੇ ਵਾਈਟ ਹਾਊਸ ਦੇ ਵਿੱਚ ਜ਼ਾਲਮ ਹੈ ਅਤੇ ਗੁਰੂ ਦਾ ਜਿਹੜਾ ਜਵਾਜ ਖਾਲਸਾ ਉਹ ਕਲਗੀਆਂ ਵਾਲੇ ਦਾ ਜਿਹੜਾ ਖਾਲਸਾ ਵਾ, ਦਸ਼ਮੇਸ਼ ਪਿਤਾ ਦਾ ਜਿਹੜਾ ਖਾਲਸਾ ਵਾਈਟ ਹਾਊਸ ਦੇ ਸਾਹਮਣੇ ਉਹਨੂੰ ਚੈਲੰਜ ਕਰ ਰਿਹਾ ਕਿਉਂਕਿ ਇਹ ਗੁਰੂ ਦਾ ਸਿਧਾਂਤ ਹੈ। ਖਾਲਸੇ ਨੇ ਜ਼ੁਲਮ ਅਤੇ ਜ਼ਾਲਮ ਦੇ ਵਿਰੁੱਧ ਲੜਨਾ, ਚਾਹੇ ਜਿੱਥੇ ਵੀ ਹੈ ਖਾਲਸਾ ਧਰਤੀ ਦੇ ਕਿਸੇ ਕੋਨੇ 'ਤੇ ਵੀ ਮੌਜੂਦ ਆ। ਖਾਲਸੇ ਨੇ ਆਪਣਾ ਸਿੱਖ ਸਿਧਾਂਤਾਂ ਦੇ ਉੱਤੇ ਹਮੇਸ਼ਾ ਪਹਿਲਾਂ ਵੀ ਪਹਿਰਾ ਦਿੱਤਾ ਅਤੇ ਗਾਂਹ ਵੀ ਖਾਲਸਾ ਪਹਿਰਾ ਦਿੰਦਾ ਰਹੇਗਾ। ਅਤੇ ਅਸੀਂ ਅੱਜ ਵਾਈਟ ਹਾਊਸ ਦੇ ਸਾਹਮਣੇ ਮੋਦੀ ਨੂੰ ਚੈਲੰਜ ਕਰਦੇ ਹਾਂ ਕਿ ਅਸੀਂ ਤੇਰਾ ਅਮੈਰੀਕਨ ਲੋਕਾਂ ਦੇ ਸਾਹਮਣੇ ਅਤੇ ਟਰੰਪ ਦੇ ਸਾਹਮਣੇ ਚਿਹਰਾ ਨੰਗਾ ਕਰ ਰਹੇ ਹਾਂ, ਅਸੀਂ ਦੁਨੀਆ ਦੇ ਸਾਹਮਣੇ ਤੂੰ ਉਹ ਹੀ ਮੋਦੀ ਹੈ ਜਿਹਦੇ 'ਤੇ ਅਮੈਰੀਕਾ ਨੇ ਪਾਬੰਦੀ ਲਾਈ ਸੀ, ਅੱਜ ਤੂੰ ਕਿੱਥੋਂ ਦਾ ਦੁੱਧ ਧੋਤਾ ਹੋ ਗਿਆ ਵੀ ਅਮੈਰੀਕਾ ਨੇ, ਜਦੋਂ ਦਾ ਤੂੰ ਪ੍ਰਧਾਨ ਮੰਤਰੀ ਬਣ ਗਿਆ ਉਦੋਂ ਦੀ ਅਮੈਰੀਕਾ ਨੇ ਜਿਹੜੀ ਹੈ ਤੇਰੇ ਤੋਂ ਪਾਬੰਦੀ ਚੁੱਕ ਲਈ ਹੈ। ਅਸੀਂ ਅਮੈਰੀਕਨ ਲੋਕਾਂ ਨੂੰ ਅਤੇ ਪ੍ਰੈਜੀਡੈਂਟ ਟਰੰਪ ਨੂੰ ਇਹ ਯਾਦ ਕਰਵਾਉਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਅਮੈਰੀਕਾ ਹੈ ਇਹ ਇਬਰਾਹਿਮ ਲਿੰਕਨ ਦਾ ਸੁਪਨਾ ਹੈ,
ਜਿੱਥੋਂ ਇਹ ਗੱਲ ਚੱਲੀ ਹੈ ਵੀ ਅਮਰੀਕਾ ਨੇ ਹਮੇਸ਼ਾ ਮਨੁੱਖੀ ਹੱਕਾਂ ਦੀ ਗੱਲ ਕਰਨੀ ਹੈ। ਅੱਜ ਤੁਸੀਂ ਅਮਰੀਕਨ ਲੋਕ, ਅਸੀਂ ਅਮਰੀਕਨ ਸਿਟੀਜ਼ਨ ਹਾਂ, ਸਾਡੇ ਬੱਚੇ ਅਮਰੀਕਨ ਸਿਟੀਜ਼ਨ ਨੇ, ਅਸੀਂ ਅਮਰੀਕਾ ਦੇ ਲੋਕਾਂ ਅਮਰੀਕਨ ਸਰਕਾਰ ਕੋਲੋਂ ਟਰੰਪ ਕੋਲੋਂ ਇਹ ਮੰਗ ਕਰਦੇ ਹਾਂ ਕਿ ਤੂੰ ਸਾਡੀ ਧਰਤੀ ਦੇ ਉੱਤੇ ਇਸ ਜ਼ਾਲਮ ਦੇ ਨਾਲ ਜੇ ਤੂੰ ਸਮਝੌਤਾ ਕਰੇਗਾ ਤੇ ਤੂੰ ਸਾਡੇ ਨਾਲ ਵਿਸ਼ਵਾਸਘਾਤ ਕਰੇਗਾ, ਕਿਉਂਕਿ ਅਸੀਂ ਅਮਰੀਕਨ ਸਿਟੀਜ਼ਨ ਲੋਕ ਅੱਜ ਟਰੰਪ ਕੋਲੋਂ ਇਹ ਮੰਗ ਕਰਦੇ ਹਾਂ ਕਿ ਤੂੰ ਟਰੰਪ ਜੋ ਇਬਰਾਹਿਮ ਲਿੰਕਨ ਦੇ ਜਿਹੜੇ ਸੁਪਨੇ ਆ ਉਹਨਾਂ ਦੇ ਪਾਣੀ ਫੇਰੇਗਾ, ਜੋ ਇਸ ਪਾਕ ਪਵਿੱਤਰ ਧਰਤੀ ਤੋਂ ਹਮੇਸ਼ਾ ਮਾਨਵਤਾ ਦੀ ਗੱਲ ਕੀਤੀ ਗਈ ਆ, ਅੱਜ ਤੂੰ ਅੰਦਰ ਇੱਕ ਜ਼ਾਲਮ ਨੂੰ ਵਾੜ ਕੇ ਵਾਈਟ ਹਾਊਸ ਦੇ ਅੰਦਰ ਉਹਦੇ ਨਾਲ ਤੂੰ ਜੇ ਸਮਝੌਤੇ ਕਰੇਗਾ ਤੇ ਅਮਰੀਕਾ ਦੇ ਇਤਿਹਾਸ ਦੇ ਵਿੱਚ ਇੱਕ ਦਿਨ ਜਿਹੜਾ ਅੱਜ ਦਾ ਦਿਨ ਜਿਹੜਾ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਏਗਾ। ਤੇ ਅਸੀਂ ਇੱਥੇ ਨਾਲ ਹੀ ਦੁਨੀਆਂ ਦੇ ਵਿੱਚ ਜਿਹੜੇ ਮਨੁੱਖਤਾ ਪੱਖੀ ਲੋਕ ਨੇ ਤੇ ਜੋ ਭਾਰਤ ਦੇ ਵਿੱਚ ਜਿਹੜੇ ਮਨੁੱਖਤਾ ਪੱਖੀ ਲੋਕ ਨੇ ਉਹਨਾਂ ਨੂੰ ਵੀ ਇਸ ਅਮਰੀਕਾ ਦੇ ਵਾਈਟ ਹਾਊਸ ਦੇ ਸਾਹਮਣੇ ਸਿੱਖ ਇਹ ਗੱਲ ਯਾਦ ਕਰਵਾਉਂਦੇ ਆ ਵੀ ਜੇ ਤੁਸੀਂ ਘਰਾਂ 'ਚ ਬੈਠੇ ਰਹੇ ਤੇ ਤੁਸੀਂ ਇਹ ਸਮਝਦੇ ਜੇ ਵੀ ਆਰ ਐਸ ਐਸ ਜਾਂ ਬਜਰੰਗ ਦਲ ਜਾਂ ਸ਼ਿਵ ਸੈਨਾ ਤੁਹਾਨੂੰ ਛੱਡ ਦੇਗੀ, ਇਹ ਭੁਲੇਖਾ। ਤੁਹਾਡੇ ਨਾਲ ਰੋਜ਼ ਜੋ 1984 ਦੇ ਵਿੱਚ ਸਿੱਖਾਂ ਨਾਲ ਘੱਲੂਘਾਰਾ ਹੋਇਆ, ਜੋ ਕਸ਼ਮੀਰ ਦੇ ਵਿੱਚ ਹੋਇਆ, ਜੋ ਸਹਾਰਨਪੁਰ ਦੇ ਵਿੱਚ ਹੋਇਆ, ਇਹ ਕਦੀ ਵੀ ਨਹੀਂ ਡੱਕਿਆ ਜਾਣਾ। ਤੁਸੀਂ ਘਰਾਂ 'ਚੋਂ ਬਾਹਰ ਨਿਕਲੋ ਸ਼ਾਂਤਮਈ ਢੰਗ ਦੇ ਨਾਲ, ਯੂਨਾਈਟਿਡ ਨੇਸ਼ਨ ਦੇ ਕਾਨੂੰਨ ਦੇ ਮੁਤਾਬਕ ਤੁਸੀਂ ਆਰ ਐਸ ਐਸ ਬਜਰੰਗ ਦਲ ਅਤੇ ਇਹ ਫਿਰਕਾ ਪ੍ਰਸਤ ਪਾਰਟੀ ਬੀ ਜੇ ਪੀ ਦੇ ਨਾਲ ਟੱਕਰ ਲਵੋ।